हेलो एंड वेलकम मुंडियो, की हाल चाल, की हाल आंटी भाई? बढ़िया वीर, बढ़िया। कैन चले सर? बाकी पुराने, बाकी पुराने की कैन चल रहे? क्लास लाउन के लवण तब मुंडा पढ़ा कुआ पूरा, आप नहीं पढ़े तो कैसे तो पढ़ दे दिए। जाओ असि जोगदार पूरा बस हटा तेरी मदद बहुत आ ते आ के अपन कोई ना कोई काम करते आज रीला रूला करो ना वीडियो बनावांगे जरूर। मैं भी मैं कोई किताब भी ला के मार दूं बाहर के पूरे टिच होके मैं तो कहना हल पाइए देख लेंगे थां दा वेला पिया ही है ना। हाँ वेला पिया देखते हैं गाइस, अच्छे कोई ना कुछ मतलब धाकड़ जहा करते हैं तो थोड़े जे काम आ मैनू माड़ा जहा एक कुछ मैं इस्लाम जहा बना वो बनाने तो बाद फिर आप है ना लाइटा भी सैट कर दता लाडी वो जिनवा लगे सारियां तारा पूरा सैट करके लगा जावे चूक दी सड़क ते नारे गड्डिया शकीम जट दी बल्ले तेरे एदा इंजन रखाई गई ओए लाल के लवाला लो मित्रों काम तो सारे ने वेड़ दे बहुत औखा होया भाई जिथे दाख लगते थी उथे 500 लग गया पर काम तो अपना हो गया बड़ा कैमरा साहब के कैमरे ते फिंगरप्रिंट पता नहीं कितों लग गया ते हुण चलदे पिंड आ लाडी अज आपां रीला रूला बनाईए यार मेन काम रीला अज आपणा अज असीं रीला रूला बनाउणा अज असीं पंगे ही लैणे आपां दैट्स इट लाडी वाले बच्ची कह रहा अस नाम सोची जाने कोई अज उस भी रीला बना अज अभी ना देखी आए अच मतलब सिरा ही काम करता वा नाम एक तो एनाकोंडा आया दिमाग च एक लिटल बॉय आया ते एक ओल्ड करके कुछ पूछ रहे हैं ते कुछ होर भी मतलब नाम वातू ते घर जाने तो पहला पहला अभी सोच लेना जमा कीड़ी वाली चाल है साड़ी बकरा ना रख दी बकरा आपे हौली हौली आजूगा पर बीस्ट मीनिंग भी थोनू दस दे चंगी तरह बीस्ट ते बीस्ट दी शो भी पई है शो भी कह देनी है ना लाटी से अज नहीं कह दे शो कह देंगे तो बाकी सिस्टम सुस्टम देख लो तुम ऐ मैं कहना सिरा कराया वाह हजे न्यू लगी जाती है बीस्ट दे कहते निर्माता जी ये सलांसर च लाओ ना खुले छले बना बना ही कटू ठक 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 आसमान तक बिना पंपर पावर स्टेरिंग ही बनया पा वा ट्रैक्टर मतलब जमें मर्जी इन्ना पोला तक कदम मैं देखे ही नहीं कि इन्ना पोला स्टेरिंग हो गया बिना पावर स्टेरिंग मतलब बिना उस बंपर तो पावर स्टेरिंग वाला स्वाद आ सही है यार मित्रों कहते ठक ठक करवानी है आ पत्ती तो चक लगे पत्ती ला के सलांसर लाया जा रहा बड़ा बरीक काम ना ये ना बनी गल एक जी होर वेखा ए थले नहीं तुर जाता ना भट्ठी इतने एंड खुला बड़ा काम से बंपर तो बिना बेचारा होर उंजे ही लगता पावर स्टेयरिंग हो गया मुड़ता बहुत सौखा लाडी ओए पांच माए का छले कढ़ा के दिखा सानू भाई कड्डू पक्का पक्का कड्डूगा कह नहीं सकते लाडी जी देखो सलांसर वध झूलदा
हवा चलती है, हवा तू मेनू धक्के ला जाती है। लाटी ओए दूजा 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 बेचारे का पूरा डांट पवाया पाया, सलांसर बड़ा गर्म करता। आ की हुंदा बाल बड़ी गल बनती है ना, मड़े कमाई टायर माड़ा जा बाला नी, मुंडे ने रीला रूला बना गया, वो तो रह गया है तेरी, हुण जान के रील च मरिया नी हुण। गाइस दो सिलेंडर ऑन करके बड़ा फुड़ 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 बड़ी आवाज तगड़ी बनती है ना, तेरा ही होया पाया नजारे बजे पे मरले मुंडे ने ऑन न्यू लाइव फिरदा बंद कर दिया, हजे स्पीकर वाले ने तारा लाने वाली वा कर गए भी कम, हूं लिखा दिए बीस्ट हैगा, बीस्ट भाई हैगा, कहने गोई साहब आप हुए मूहे आ रेत किसे काम की नहीं गई, इन्ना नजारा जहा है नहीं गा यदा। हाँ आवाज आए लगी जमें साइलेंट होंगी है ना, आवाज ही बड़ी है ऐ बल्ले तेरे, ये भी कमाई ए करी ओवी रेस जी। हाँ पंगे अज तक कमले हो गए, अज कर्म कराने जो साढ़े को कहना ना हो बस पंगे ही होंगे साढ़े बल्ले। अज वीर गया लाडी, लाडी कहना मैं तो सले बनाने ही बनाने आ, आए नी गाका आए नी, तो जमा चक्कर टुट जाने होंगे। हाय वे बेटे लानत गाए तो अभी पहला कढ़ाए उदो अभी रिकॉर्डिंग नहीं की, उही फिर रहे छले कढ़ाते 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 उ सवाद न पहला ओद भी हम जो वीडियो बना कटन हट गया ट्रैक्टर उस गया ट्रैक्टर मेनू नहीं पता पूरा कम नहीं कुड़ने कुड़ने गए लो मित्रों रीला रूला बना लिया ਕਿਵੇਂ ਰਹੇ ਜੀ ਸਰ ਅੱਗ ਅੱਗੇ ਚੁਕਾ ਕੇ ਵੇਖਣ ਨੂੰ ਸੋਚ ਰਹੇ ਸੀ, ਪਰ ਜਦੋਂ ਅਸੀਂ ਦੇਖਿਆ ਕਿ ਨਿਸ਼ੂ ਨੇ ਨਾ ਕੱਲਾ ਬਾਂਪਰ ਨੇ ਤੋੜਿਆ ਇੱਕ ਸਪੈਂਡਲ ਵੀ ਮੜਿਆ ਵੀਂਗਾ ਕੀਤਾ ਵਾ, ਕੜਕ ਦੇ ਨੇ ਲੈ ਜੂਗਾ ਅਸੀਂ ਤਾਂ ਇਹਦਾ ਸਿੱਧਾ ਹਿੱਸਾ ਏ, ਇਹ ਜਮੂੜੀ ਚੱਕਦਾ ਜਿਹੜੀ ਗੱਲ ਗੇਅਰ ਨਹੀਂ ਲੈਂਦਾ, ਗੇਅਰ ਤਾਂ ਲੈ ਲੈਂਦਾ ਪਰ ਭਾਰ ਭੂਰ ਹੈ ਨੀ ਨਾ, ਹਲਕਾ ਟਰੈਕਟਰ ਮੂਹਰੋ ਤਾਂ ਜਮਾ ਹੀ ਹਲਕਾ ਜਾਣਾ, ਇਹ ਸਿੱਧਾ ਹੀ ਖੜਾ ਹੋ ਜੀ, ਮੈਂ ਕਹਿੰਦਾ ਕਿਰਾਇਆ ਕਰੀ ਗਾਣਿਆਂ ਕੂਣਿਆਂ 'ਚ ਕਹੀ ਦੇ ਮੇਰੇ ਵੀਰੇ, ਨਹੀਂ ਜੇ ਆਪਾਂ ਇਹਦੇ ਟਾਇਰ 14 ਕਦੇ ਵੀ ਪਾ ਦਈਏ ਪਾਣੀ ਪੂਣੀ ਭਰ ਕੇ ਕਸਾਂਗੇ ਕਿਸ ਹਿਸਾਬ ਨਾਲ, ਨਹੀਂ ਇਹਦੇ ਨਾਲ ਦੇ ਨਾੜ ਕਹਿੰਦੇ ਵੀ ਆਈ ਹੁੰਦੇ ਆ छोटे मोस्टर कैंट लगन गए, हॉकी गुडी भी कैंट लगन गए, जहाज आले छोटे भी कैंट लगन गए सिरा लगन गए, सलांसर स्पेशली आप बना ही लेना, हूँ बंपर असी बना लेना सोमवार को जाना, असी बंपर मेरे वाला भी सैट करवाना, यहाँ नवा बना वा तो वह भी बंपर भी आ जूगा, छो घर पई है कस लेनी केर तो बाद चीज नवी लियानी आ, तो बीस्ट का ना रखता मुंडे बंपर तो घेंट जे तरीके बीस्ट लिख देना थले लिख देना हरमिंदर बराड़ के लाडी रोडे हरमिंदर बराड़ वन वन आईडी भी लिखनी है। हाँ मुंडे फॉलो कर लो यार, कहते ये बंदा सारे ने वाद साथ दिता मेरा रीला बना च। हाँ मतलब ये आप सारी दड़ी खजल खुआरी होंगे दोनों जने रल के बंब
फिर आई है भाई आवड़ा बीस्ट के बीस्ट ही है त्रो लिया मुड़ के कुत्ते चढ़ा दी मेरे देख के पता लग जाना की कॉल करके आया पर फिर भी हम घरे जाने तो पहला पहला सलाम करा थी साइलेंट वाला ला लिया ठीक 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 क्या आवाज तो नलके तो सुनती होगी इतने तक तो लाइटा लूटा का काम करता ठीक है ते आ सोची करती है एक और रिमोट जा मैं लाता आ हली सोच इथों ऐ छड़ के सारीयां लाइटा जग पेंदेगा रिमोट लाता यार मैं ਉਹਨਾਂ ਜੇਬ ਦੇ ਵਿੱਚ ਪਾ ਕੇ ਬਾਹਲੀਆਂ ਤਾਰਾਂ ਤੂਰਾਂ ਜਿਹੀਆਂ ਹੋ ਜਾਂਦੀਆਂ ਮਤਲਬ ਰਿਮੋਟ ਜਾਂ ਜੇਬ 'ਚ ਪਾਉਣਾ ਛੱਲੇ ਛੁੱਲੇ ਜੇ ਬਾਹਲਾ ਕੁਛ ਹੋ ਗਿਆ ਸੀ ਤਾਂ ਕਰਕੇ ਸੋ ਸਾਰੀਆਂ ਲਾਈਟਾਂ ਇੱਕ ਸੁੱਚ ਤੋਂ ਜਗਦੀਆਂ ਪਈਆਂ ਵਾ ਅਤੇ ਉਹ ਡੈੱਕ ਵਾਲੀਆਂ ਹਜੇ ਤਾਰਾਂ ਲਾਉਣ ਵਾਲੀਆਂ ਉਹ ਡਰੈਲ ਨਾਲ ਸੱਲ ਮਾਰਨੇ ਯਾਰ ਇਹਦੇ 'ਚ ਠੀਕ ਹੈ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਆਹ ਦੇਖੋ ਡੈੱਕ ਦਾ ਆਪਣੇ ਦਾ ਅਰਥ ਕਿਵੇਂ ਲਾਇਆ ਵਾ ਠੀਕ ਹੈ ਅਤੇ ਇੱਧਰ ਆ ਰਹੀ ਇਹਦੀ ਆ ਲਾਈਟਾਂ ਦੀ ਜਗ ਪਈ ਹੈ ਨਾ ਹਾਂ ਸੋ ਇਹਦਾ ਅਰਥ ਇੱਥੇ ਨਾਟਕ ਕਸਾਂਗੇ ਨਾ ਤਾਂ ਉਹਨਾਂ 'ਚ ਪਾ ਦਾਂਗੇ ਓਕੇ ਅਤੇ ਪੇਟੀ ਪੂਰੀ ਸੈੱਟ ਹੈ ਓਕੇ ਰਿਪੋਰਟ ਹੈ ਬਸ ਹੱਲ ਮਾਰੇ ਉਹ ਤਾਂ ਵਾਲੇ ਨਾਟ ਵੀ ਕਸਣ ਵਾਲੇ ਤਾਂ ਕਰਕੇ ਛਤਰੀ ਹੈਲਦੀ ਸੀ ਰੀਲਾਂ ਦੇ ਵਿੱਚ ਉਹ ਯਾਰ ਕਸੇ ਤਾਂ ਹੀ ਨਹੀਂ ਕਿ ਬਕਸਾ ਚੰਗੀ ਤਰ੍ਹਾਂ ਖੋਲ੍ਹ ਕੇ ਫਿਰ ਕਸਾਂਗੇ ਹੈ ਨਾ ਅਤੇ ਤਾਂ ਕੰਨ ਜਿਹੇ ਵਾਲੇ ਵੀ ਨਾਟ ਪੂਰੇ ਟਾਈਟ ਕਰ ਦਾਂਗੇ ਉਹ ਤਾਂ ਸਹੀ ਆ ਆਹ ਵਾਲੀ ਬਸ ਸੈੱਟ ਕਰਨ ਵਾਲੇ ਥੱਲੜ ਦੇ ਜਿਹੜੇ ਦੋ ਨਾਟ ਆ ਇਹ ਪੇਟੀ ਖੋਲ੍ਹਣੀ ਪਊਗੀ ਮਤਲਬ ਉਹ ਮੂਹਰੋਂ ਸਪੀਕਰ ਕੱਢਣੇ ਪੈਣਗੇ ਦੋ ਸਪੀਕਰ ਤਾਂ ਕੱਢਣੇ ਹੀ ਪੈਣਗੇ ਘੱਟੋ ਘੱਟ ਫਿਰ ਹੋਊਗਾ ਲੋਟ ਜਗਾਡਮੈਂਟ ਅਤੇ ਸਾਰਾ ਕੁਛ ਓਕੇ ਕਰਕੇ ਅਤੇ ਪਲੇਅਰ ਨੂੰ ਵੀ ਇੱਥੇ ਸਾਈਡ 'ਤੇ ਕਸਾਂਗੇ ਠੀਕ ਹੈ ਇਹ ਕੱਲ੍ਹ ਨੂੰ ਕਰਦੇ ਵਾਲਾ ਕੰਮ ਪਲੇਅਰ ਸਾਈਡ 'ਤੇ ਕਸ ਦਾਂਗੇ ਅਤੇ ਤੇਰਾ ਓਕੇ ਰਿਪੋਰਟ ਜੂ ਕੱਲ੍ਹ ਨੂੰ ਜਾਂ ਪਰਸੋਂ ਮਤਲਬ ਇੱਕ ਦਿਨ 'ਚ ਕਰ ਲਾਂਗੇ ਕੰਮ ਜਾਂ ਫਿਰ ਇਹਦਾ ਮੈਂ ਸੋਚਦਾ ਕਿ ਲੋਹੇ ਦਾ ਹੀ ਬਕਸਾ ਜਿਹਾ ਬਣਾ ਲਈ ਹੈ ਨਾ ਲੋਹੇ ਦਾ ਸੈੱਟ ਰਹੂਗਾ ਲੋਹੇ ਦਾ ਬਣਾ ਕੇ ਇੱਥੇ ਕਸ ਦਿੰਦੇ ਹਾਂ ਤਾਰਾਂ ਤੂਰਾਂ ਸਾਰਾ ਕਲੀਅਰੈਂਸ ਹੋ ਜੂ ਪੂਰਾ ਸਾਫ਼ ਸਾਫ਼ ਹੋ ਜੂਗਾ ਕੰਮ ਅਤੇ ਤਾਲੀਆਂ ਲਾਈਟਾਂ ਵੀ ਜਗਦੀਆਂ ਹੋ ਜਾਣਗੀਆਂ ਅਤੇ ਬੰਪਰ ਇੱਕ ਅੱਧੇ ਦਿਨ 'ਚ ਠੀਕ ਕਰਾ ਕੇ ਇਹਨੂੰ ਵੀ ਲਾ ਦਿੰਦੇ ਹਾਂ ਅਤੇ ਬਾਕੀ ਜਿਹੜਾ ਕੱਲ੍ਹ ਪੇਪਰ ਜਿਹਾ ਲਾਇਆ ਸੀ ਨਾ ਉਹਦਾ ਕਾਂਡ ਹੋ ਗਿਆ ਸੁਣ ਮੇਰੇ ਕੋਲ ਦਾ ਮੱਚ ਗਿਆ ਉਹ ਨਹੀਂ ਖੜਿਆ ਸੋ ਥੋੜ੍ਹਾ ਜਿਹਾ ਇੱਥੋਂ ਮਤਲਬ ਟਰਬੋ ਦੇ ਕੋਲ ਸੇਕ ਜਿਹਾ ਫੜ ਕੇ ਇਕੱਠਾ ਜਿਹਾ ਹੋਇਆ ਪਿਆ ਵਾ ਪਰ ਤਾਂ ਨਾ ਸੋਹਣਾ ਲੱਗਦਾ ਵਾ ਤਾਂ ਨਾ ਵਧੀਆ ਵਾ ਥੱਲੜ ਦਾ ਉਹ ਮੱਚ ਜੇ ਗਿਆ ਅਤੇ ਬਾਕੀ ਰੇਸ ਵੀ ਬਾਈ ਕਾਸਤੀ ਆ ਆ ਦੇਖੋ ਰੇਸ ਵੀ ਇੰਨੀ ਕਾਸਤੀ ਪੰਪ 'ਚ ਮਗਲੈਲ ਵੀ ਪਾਤਾ ਇੰਨੀ ਕਿਉਂ ਕਾਸਤੀ ਬਾਈ ਇਹ ਵੀ ਤੁਹਾਨੂੰ ਮੈਂ ਦੱਸਦੇ ਹਾਂ ਓਹੋ ਇਹ ਤਾਂ ਕਸੀ ਹੈ ਕਿਉਂਕਿ ਆਰ ਪੀ ਐੱਮ ਜ਼ਿਆਦਾ ਕਰਨ ਨਾਲ ਬਾਅਦ 'ਚੋਂ ਟਰਬੋ ਨਾ ਪ੍ਰੈਸ਼ਰ ਜ਼ਿਆਦਾ ਬਣਾ ਦਿੰਦੀ ਆ ਫਿਰ ਚੱਕਰ ਫੜਦਾ ਹੀ ਜਾਂਦਾ ਅਤੇ ਫਿਰ ਪੁਸ਼ਰ ਆਣਾ ਟੁੱਟਦੀਆਂ ਵਾ ਸਿੱਧੀ ਤੁਹਾਨੂੰ ਗੱਲ ਦੱਸਦਾ ਓਵਰ ਆਰ ਪੀ ਐੱਮ 'ਤੇ ਸੋ ਇਹਨੂੰ 2800 'ਤੇ ਸੈੱਟ ਕਰਤਾ ਜੇ ਟਰੈਕਟਰ ਭਜਾਉਣਾ ਫਿਰ ਟਰਬੋ ਲਾਉਣਾ ਪਊ ਅਤੇ ਜੰਗਰਾਂ ਦੀ ਚੇਂਜ ਕਰਾਉਣੀ ਪਊ ਇੱਕ ਚੀਜ਼ ਕਰਨੀ ਪਊਗੀ ਘਰੇ ਆ ਗਈ ਸੀ ਆਹ ਦੇਖ ਲਓ ਘਰੇ ਬੈਠਾ ਪੀ ਸੀ ਆਉਣ ਕਰਕੇ ਅਤੇ ਆਪਣੇ ਨਾ ਆਹ ਹੈੱਡਫੋਨ ਆ ਜਿਹੜੇ ਠੀਕ ਆ ਵੈਸੇ ਤਾਂ ਵਿਚਾਰੇ ਬਹੁਤ ਪੁਰਾਣੇ ਹੋ ਗਏ ਆਪਣੇ ਲਿਆਜੀ ਨੇ ਆਪਾਂ ਨੂੰ ਗਿਫਟ ਕੀਤੇ ਸੀ ਰਮਨ ਵਿਰਕ ਨੇ ਅਤੇ ਇਹਨਾਂ ਨੂੰ ਕੀ ਹੋਇਆ ਇੱਧਰਲਾ ਪਾਸਾ ਹੀ ਚੱਲਦਾ ਇੱਧਰਲਾ ਚੱਲਦਾ ਨਹੀਂ ਲੈਟ ਜੀ ਤਾਂ ਜਗੀ ਜਾਂਦੀ ਆ ਯਾਰ ਪਰ ਆਵਾਜ਼ ਨਹੀਂ ਆਉਂਦੀ ਯਾਰ ਸੋ ਜਾਂ ਤਾਂ ਕੇਬਲ ਦੇ ਵਿੱਚ ਦਿੱਕਤ ਹੋ ਗਈ ਠੀਕ ਹੈ ਅਤੇ ਆਲੀ ਕੇਬਲ ਗਵਾਚ ਗਈ ਸਭ ਤੋਂ ਔਕਸ ਕੇਬਲ ਜਿਹੜੀ ਹੁੰਦੀ ਆ ਅਤੇ ਆਲੀ ਕੇਬਲ 'ਤੇ ਇੱਕ ਨਹੀਂ ਚੱਲਦਾ ਪਿਆ ਇੱਕ ਚੱਲਦਾ ਪਿਆ ਸੋ ਦੇਖਣਾ ਖੋਲ੍ਹ ਕੇ ਕਿ ਕੋਈ ਸਪੀਕਰ ਸਪੂਕਰ ਦੀ ਤਾਰ ਤਾਂ ਨਹੀਂ ਲਈ ਕਿਉਂਕਿ ਇਹਨਾਂ ਘਰ ਦੀ ਸੈੱਟ ਸੁੱਟ ਵੀ ਦਿੰਦੇ ਆ ਬਈ ਸਫਾਈ ਕਰਦੇ ਮੈਂ ਵੀਡੀਓ ਵੇਖੀ ਜਾਂਦਾ ਸੀ ਚੈਨਲ ਆ ਚੱਲ ਛੱਡੋ ਚੈਨਲ ਨੂੰ ਛੱਡੋ ਯਾਰ ਵੀਡੀਓ ਨੂੰ ਛੱਡੋ ਸੋ ਬਾਈ ਇੱਕ 'ਚ ਆਵਾਜ਼ ਆ ਰਹੀ ਇੱਕ 'ਚ ਆਉਂਦੀ ਨਹੀਂ ਪਈ ਤਾਂ ਮੈਂ ਲਾਈਵ ਨਹੀਂ ਕਰਦਾ ਪਿਆ ਗੇਮ ਵੀ ਨਹੀਂ ਖੇਡਣ ਨੂੰ ਜੀ ਕਰਦਾ ਇੱਕ ਆਹ ਚੀਜ਼ ਖਰਾਬ ਹੋ ਗਈ ਸੋ ਮਤਲਬ ਕਿੰਨੇ ਦਾ ਠੋਪੂ ਲੱਗ ਗਿਆ ਦੋਨੇ ਚੀਜ਼ਾਂ ਮੈਂ ਚਲਾਈਆਂ ਨਹੀਂ ਮਤਲਬ ਘੱਟ ਚਲਾਈਆਂ ਖਰਾਬ ਹੋ ਗਈਆਂ ਜਦੋਂ ਨੂੰ ਆ ਕੇ ਮੱਛਰ ਫੜ ਲਿਆ ਕਿਉਂ ਮਾਊਥ ਖਰਾਬ ਹੋ ਗਿਆ 3500 ਦਾ ਆਹ ਠੋਪੂ 3000 ਦਾ ਆਹ ਠੋਪੂ 6000 ਅਤੇ ਜੇ ਮੈਂ ਅੱਜ ਹੈੱਡਫੋਨ ਲੈਣੇ ਹੋਣ ਅਤੇ ਇੱਦੂ ਤਾਂ ਵਧੀਆ ਹੀ ਲਊਂਗਾ ਕਿਉਂਕਿ ਇੱਦੂ ਘੈਂਟ ਲਵਾਂਗੇ ਅਤੇ ਮਾਊਸ ਵੀ ਇੱਦੂ ਘੈਂਟ ਲਵਾਂਗੇ ਜਦੋਂ ਨਵਾਂ ਲੈਣਾ ਹੋਇਆ ਕਿਉਂਕਿ ਪੀ ਸੀ ਘੈਂਟ ਬਣਾ ਲਿਆ ਹੁਣ ਆਪਾਂ ਅਤੇ ਜਦੋਂ ਮੋਨੀਟਰ ਲਿਆ ਉਹ ਵੀ ਇੱਦੂ ਘੈਂਟ ਲਵਾਂਗੇ ਕੀਬੋਰਡ ਆਪਣਾ ਠੀਕ ਆ ਕੀਬੋਰਡ ਇੰਨਾ ਨਹੀਂ ਖਰਾਬ ਹੋਇਆ ਹੈਗਾ ਠੀਕ ਆ ਮਿੱਟੀ ਪਈ ਪਈ ਆ ਯਾਰ ਕਮਰੇ 'ਚ ਆਉਂਦੀ ਵਾਲੀ ਆ ਮਿੱਟੀ ਇਹ ਪਤਾ ਕੀ ਚੱਕਰ ਪੈ ਗਿਆ ਮਤਲਬ ਐਂ ਬਟਨ ਲੱਭਦਾ ਨਾ ਹਾਰਡ ਜਿਹਾ ਫੀਲ ਹੁੰਦੇ ਆ ਬਟਨ ਪਤਾ ਨਹੀਂ ਕਿਉਂ ਨਾਲੇ ਮੈਂ ਸਾਰੇ ਬਟਨ ਲਾ ਕੇ ਚੰਗੀ ਤਰ੍ਹਾਂ ਧੋਤਾ ਕੀਬੋਰਡ ਉਵੇਂ ਨਹੀਂ ਧੋਤਾ ਮਤਲਬ ਬਟਨ ਧੋਤੇ ਸੀ ਇਹਦੇ ਬਟਨ ਇੱਦਾਂ ਲੈ ਜਾਂਦੇ ਆ ਤੁਸੀਂ ਨਾ ਘਰੇ ਕੋਈ ਵੀ ਟਰਾਈ ਕਰਿਓ ਇਹ ਮਕੈਨੀਕਲ ਕੀਬੋਰਡ ਆ ਇਹਦੇ 'ਚ ਇਕੱਲੀ ਇਕੱਲੀ ਸਵਿੱਚ ਹੁੰਦੀ ਆ ਸੀ ਇੱਕ ਸੁੱਚ ਆ ਨਹੀਂ ਦੂਜੇ ਮੈਂਬਰ ਕੀਬੋਰਡ ਹੁੰਦੇ ਆ ਉਹ ਚੀਜ਼ ਹੋਰ ਹੁੰਦੀ ਆ
ਸੋ ਇਹਨੂੰ ਲਾ ਦਈਏ ਇੱਥੇ ਇਹ ਤਾਂ ਲਾ ਦੇ ਹੋਰ ਤੁਸੀਂ ਸਾਰਾ ਘਰੇ ਕੀਬੋਰਡ ਖਿਲਾਰ ਦਿਓ ਬਾਈ ਕੱਲਾ ਕੱਲਾ ਬਟਨ ਅੱਡ ਫਿਰਦਾ ਤੇ ਜਦੋਂ ਤੁਸੀਂ ਕਹੋ ਯਾਰ ਇਹ 'ਚ ਤਾਂ ਸੁੱਚਾ ਹੀ ਨਹੀਂ ਉਹ 'ਚ ਦੋ ਪੱਤੇ ਜਿਹੇ ਹੁੰਦੇ ਆ ਚਿੰਬੜ ਕੇ ਇਹਨਾਂ ਚੱਲਦੇ ਹੁੰਦੇ ਸੋ ਇਹਦੇ ਕੀ ਕਹਿੰਦੇ ਬਟਨ ਹੋਰ ਸਾਹਿਬ ਹੁਣ ਇਹਦਾ ਕੀ ਚੱਕਰ ਪਿਆ ਇਹਦਾ ਆਹ ਕਲਿੱਕ ਚੱਲਦਾ ਵਾ ਠੀਕ ਆ ਬਟ ਉਵੇਂ ਮਤਲਬ ਹਾਰਡ ਦੇ ਨਹੀਂ ਚੱਲਦਾ ਦੇਖੋ ਹੈੱਡਫੋਨ 'ਚ ਵੀ ਇੱਕ ਜੀ ਆਵਾਜ਼ ਆਉਂਦੀ ਆ ਸੋ ਇਹਦਾ ਮਾਊਸ ਦਾ ਤਾਂ ਕੁਛ ਕਰ ਨਹੀਂ ਸਕਦੇ ਹੈੱਡਫੋਨ ਜ਼ਰੂਰ ਚੈੱਕ ਕਰਦੇ ਆ ਖੋਲ੍ਹ ਕੇ ਦੋ ਵੀ ਮਿੱਤਰੋ ਖਿਲਾਰਤੇ ਕੁਛ ਨਹੀਂ ਗੀ ਲਾਈ ਆ ਇੱਧਰਲੇ ਪਾਸੇ ਚੈੱਕ ਕੀਤਾ ਯਾਰ ਮਤਲਬ ਤਾਰਾਂ ਦਾ ਪ੍ਰੋਪਰ ਸੋਲਡਰ ਆ ਸੋ ਹੁਣ ਦੂਜਾ ਪਾਸਾ ਖੋਲ੍ਹ ਕੇ ਦੇਖਦੇ ਹਾਂ ਸੋ ਵਿੱਚ ਤਾਂ ਤਾਰ ਨੂੰ ਕੀ ਹੋਣਾ ਬਾਏ ਦੇ ਵੈਸੇ ਵੀ ਇਹਦੀ ਲੈਦਰ ਜੀ ਤਾਂ ਫਟ ਗਈ ਆ ਇਸਕਾ 900 ਪ੍ਰੋ ਬਾਈ 2020 'ਚ ਲਿਆਉਂਦੀ ਸੀ 20, 21 ਅਤੇ 22 ਤੀਜਾ ਸਾਲ ਇਹਨਾਂ ਨੂੰ ਚੱਲ ਦਸੰਬਰ 'ਚ ਲਿਆਉਂਦੇ ਸੀ 2 ਸਾਲ ਪੂਰੇ ਹੋ ਗਏ ਤੀਜਾ ਸਾਲ ਲੱਗ ਕੇ ਜਾਣਾ ਦਸੰਬਰ ਦੇ ਵਿੱਚ ਇਹਨਾਂ ਨੂੰ 2 ਸਾਲ ਪੂਰੇ ਹੋ ਜਾਣਗੇ ਓਕੇ ਗਾਇਸ ਸਾਰਾ ਕੁਝ ਖੋਲ੍ਹ ਖਲਈਆ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਪ੍ਰੋਬਲਮ ਸਾਰੀ ਤਾਰ ਦੇ ਵਿੱਚ ਆ ਸੋ ਆਹ ਕੇਬਲ ਗਈ ਆ ਫੋਨ ਵਾਲੀ ਕੇਬਲ ਇਹਦੇ 'ਚ ਵੈਸੇ ਲੱਗਦੀ ਨਹੀਂ ਸੀਗੀ ਅਤੇ ਇਹਨੂੰ ਵੈਸੇ ਮਤਲਬ ਤਾਂਹੀਓ ਖੋਲ੍ਹ ਕੇ ਲਾਇਆ ਸੋ ਇਹ ਕੇਬਲ ਨਾਲ ਕਿਉਂਕਿ ਆਹ ਕੇਬਲ ਜ਼ਿਆਦਾ ਚੌੜੀ ਆ ਉਹ ਬਰੀਕ ਆ ਪੁਆਇੰਟ ਕੋਈ ਆ ਟਾਈਪ ਸੀ ਆ ਠੀਕ ਆ ਅਤੇ ਇਹਦੇ 'ਚ ਲੱਗੂਗੀ ਫਿਰ ਚੱਲਣਗੇ ਕੁੱਕੂ ਹੋ ਗਿਆ ਗਾਇਸ ਹੈੱਡਫੋਨ ਤਾਂ ਕੱਲੀ ਕੇਬਲ ਬਦਲ ਕੇ ਚੱਲ ਗਏ ਚਾਰਜਰ ਵਾਲੀ ਲਾ ਲਈ ਪਰ ਆਹ ਬਹੁਤ ਛੋਟੀ ਆ ਯਾਰ ਲੈ ਆਹ ਇੰਨੀ ਕੁ ਅਤੇ ਆਹ ਦੇਖ ਲਓ ਮਤਲਬ ਡਬਲ ਆ ਇਹਦੇ ਨਾਲੋਂ ਸੋ ਐਂ ਲੱਗਦਾ ਜਿਵੇਂ ਕੁੱਤਾ ਬੰਨਿਆ ਹੁੰਦਾ ਵੀ ਸੀ ਯਾਰ ਆਪਦੇ ਆਪ ਨੂੰ ਕਿਹਾ ਮੈਂ ਸੋ ਇਹ ਸੱਚੀ ਨਾ ਕਹਿਣ ਲੱਗ ਜਾਓ ਸੋ ਹੁਣ ਵੀਡੀਓ ਚੱਲ ਰਹੀ ਹੈ ਅਤੇ ਵੀਡੀਓ ਦੇਖਣ ਤੋਂ ਬਾਅਦ ਆਹ ਚੀਜ਼ ਦੀ ਵਾਰੀ ਹੈ ਉਸ ਤੋਂ ਬਾਅਦ ਆਪਾਂ ਸੌ ਜਾਵਾਂਗੇ ਰੋਟੀਆਂ ਰਾਟੀਆਂ ਖਾ ਲਈਆਂ ਸੀ ਰੋਟੀਆਂ ਦਾ ਟਾਈਮ ਲੱਗ ਗਿਆ ਸਾਗ ਦੇ ਨਾਲ 4-5 ਅਤੇ ਮਿਲਦੇ ਹਾਂ ਮੁੰਡੇ ਕੱਲ੍ਹ ਨੂੰ ਤੁਹਾਨੂੰ 2:30 ਇੱਕ ਨਵੇਂ ਵਲੋਗ ਦੇ ਨਾਲ ਜਿਵੇਂ ਕਿ ਤੁਹਾਨੂੰ ਦੱਸਿਆ ਕਿ 3-4 ਦਿਨ ਟਰੈਕਟਰ ਦੀ ਕੋਈ ਮੋਡੀਫਿਕੇਸ਼ਨ ਨਹੀਂ ਹੋਊਗੀ ਮੋਡੀਫਿਕੇਸ਼ਨ ਹੋਊਗੀ ਹੈਵੀ ਕਬਿੰਡ ਜਾ ਕੇ ਮੰਡੇ ਨੂੰ ਠੀਕ ਹੈ ਸੋ ਉਹਨੇ ਦਿਨ ਵਲੋਗ ਬਸ ਇੰਜੋਏ ਕਰੋ ਮਿੱਤਰੋ ਸਵਾਦ ਹੀ ਹੈ ਬਸ ਲਈ ਚਲੋ ਬਾਬਾਏ ਲਵ ਯੂ ਮੁੰਡੇ ਸਿਰ ਨੀ ਝੁਕਾਉਂਦੇ ਮਰਨਾ ਮਨਜੂਰਿਆ ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰ ਆ ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ ਪਹਿਲੀ ਕੰਮ ਹੌਲੀ ਹੌਲੀ ਕਰਾਂ ਕਰਦਾ ਨਾ ਹਣੇ ਕਹਿਲੀ ਮੁੰਡਾ ਪੱਟਿਆ ਰੱਖਾਂ ਨੇ ਤੇਰੀ ਨੋਜ਼ ਪੈਨ ਦਾ ਮੇਰਾ ਝੂਟੇ ਖਾਂਦਾ ਲੱਕ ਮੇਰਾ ਸੀਨਾ ਬੈਨ ਦਾ ਹੁਣ ਦੇ ਦੇ ਤੂੰ ਜਵਾਬ ਬਹੁਤਾ ਨੀ ਮੈਂ ਬੋਲਦਾ ਨੀ ਮੈਂ ਪੇਂਡੂ ਜਿਹਾ ਮੁੰਡਾ ਕੋਲੇ ਮੋਗੇ ਗੋਲਦਾ